ਜੋ ਭਾਵੇਂ ਸੰਸਾਰ ਭਰ ਦੇ ਵਿੱਚ ਕੋਵਿਡ ਮਹਾਮਾਰੀ ਹਰ ਪਾਸੇ ਫੈਲੀ ਹੋਈ ਹੈ, ਪਰ ਅੱਜ ਦੀ ਤਰੀਕ ਦੇ ਵਿੱਚ ਕੈਨੇਡਾ ਸਭ ਤੋਂ ਵੱਧ ਇਮੀਗ੍ਰੇਸ਼ਨ ਭਾਵ ਇਮੀਗ੍ਰੈਂਟਸ ਨੂੰ ਲੈਣ ਵਾਲਾ ਦੇਸ਼ ਜੋ ਹੈ ਵਿਸ਼ਵ ਵਿੱਚ ਬਣ ਚੁੱਕਾ ਹੈ। ਇੱਕ ਰਿਕਾਰਡ ਪੱਧਰ ਦੇ ਉੱਤੇ ਕੈਨੇਡਾ ਦੇ ਵਿੱਚ ਭਾਵੇਂ ਸੰਸਾਰ ਭਰ ਵਿੱਚ ਕੋਵਿਡ ਬਿਮਾਰੀ ਨੇ ਹਰ ਪਾਸੇ ਆਪਣਾ ਜਲਵਾ ਵਿਛਾਇਆ ਹੋਇਆ ਹੈ, ਦਿਖਾ ਰਹੀ ਹੈ, ਪਰ ਫਿਰ ਵੀ ਕੈਨੇਡਾ ਇੱਕ ਐਸੀ ਧਰਤੀ ਹੈ ਜੋ ਸੰਸਾਰ ਭਰ ਤੋਂ ਇਮੀਗ੍ਰੈਂਟਸ ਨੂੰ ਖੁੱਲ੍ਹਾ ਸੱਦਾ ਦੇ ਰਹੀ ਹੈ। ਵਰਕਰਸ ਨੂੰ, ਸਟੂਡੈਂਟਸ ਨੂੰ, ਸਭ ਨੂੰ ਓਪਰਚੁਨਿਟੀ ਦੇ ਰਹੀ ਹੈ ਵੀ ਆਓ ਕੈਨੇਡਾ ਦੀ ਧਰਤੀ ਤੇ ਆਪਣਾ ਜੀਵਨ ਸੰਵਾਰੋ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਹਰਪ੍ਰੀਤ ਸਿੰਘ ਦਰਦੀ ਪ੍ਰੋਗਰਾਮ ਦੇਸ਼ ਪਰਦੇਸ ਲਾਈਵ ਦੇ ਵਿੱਚ ਚੜ੍ਹਦੀ ਕਲਾ ਟਾਈਮ ਟੀਵੀ ਉੱਤੇ ਆਪ ਜੀ ਕੋਲ ਖਾਸ ਮੁਲਾਕਾਤ ਕਰਵਾ ਰਹੇ ਹਾਂ। ਕੈਲਗਰੀ ਦੇ ਲੀਡਰਸ ਗਰੁੱਪ ਦੇ CEO ਸ੍ਰੀ ਜੈ ਗਰੇਵਾਲ ਜੀ ਨਾਲ, ਉਹਨਾਂ ਦੇ ਜਨਰਲ ਮੈਨੇਜਰ ਸ੍ਰੀ ਸੋਹਿਤ ਨਰਚਲ ਜੀ ਅਤੇ ਉਹਨਾਂ ਦੇ ਬਿਜ਼ਨਸ ਐਸੋਸੀਏਟ ਸ੍ਰੀ ਹੋਏ ਪਲਾਹੇ ਜੀ। ਨਿੱਘਾ ਸਵਾਗਤ ਤੇ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ Mr. Hoy Piloyo is first time on this platform of Chardikla Time TV, and he is business associate with the leaders group of companies. Mr. Jai Garewal ji, ਅਸੀਂ ਹਰ ਵਾਰ ਆਪਣੇ ਦਰਸ਼ਕਾਂ ਲਈ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਹਾਂ, ਨਵੀਂ ਜਾਣਕਾਰੀ ਲੈ ਕੇ ਆ ਰਹੇ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕੀ ਖਾਸ ਖਬਰ ਹੈ ਜਾਂ ਕੀ ਖਾਸ ਇਨਫੋਰਮੇਸ਼ਨ ਹੈ ਸਾਡੇ ਦਰਸ਼ਕਾਂ ਦੇ ਲਈ? ਜੀ ਪਹਿਲੀ ਗੱਲ ਤਾਂ ਲੈਟ ਮੀ ਵੈਲਕਮ ਮਿਸਟਰ ਹੋਏ ਪਲਾਇਓ ਫਰੋਮ ਲੀਡਰਸ ਐਂਡ ਏਅਰਪੋਰਟ ਪਾਰਟਨਰਸ਼ਿਪ ਵੱਲੋਂ। he is pretty active in both the companies, Airport and Leaders, together working towards student programming ਹੋਇਆ startup business leaders। so ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਬਹੁਤ ਵੈਲਕਮ ਕਰਦਾ ਹਾਂ। ਦੂਜਾ, ਅੱਜ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਦੇਵਾਂਗੇ ਕਿ ਸਾਡਾ ਜਿਹੜਾ ਇੰਗਲਿਸ਼ ਲੈਂਗੁਏਜ ਟੈਸਟਿੰਗ ਸਿਸਟਮ ਹੈਗਾ ਉਹਦੇ ਬਾਰੇ। ਅਤੇ ਤੀਜਾ, ਜਿਵੇਂ ਕਿ ਐਗਰੀਕਲਚਰ ਰਿਸੋਰਸ ਸੈਂਟਰ ਦੀ ਗੱਲ ਕਰ ਰਹੇ ਸੀ ਕਿ ਜਿਵੇਂ ਸਾਡੇ ਕੋਲ ਉੱਥੇ ਕਾਫੀ ਐਗਰੋ ਬਾਏ ਪ੍ਰੋਡਕਟਸ, ਐਗਰੋ ਪ੍ਰੋਡਕਟਸ ਗਰੋ ਕਰਨ ਲੱਗੇ ਹੋਏ ਹਾਂ ਅਸੀਂ। ਅਤੇ ਸਾਡੀ ਅੱਜ ਬਾਬਾ ਜੀ ਦੀ ਮੇਰੇ ਨਾਲ ਪਹਿਲੀ ਹਲਚਲ ਹੋਈ ਸੀਗੀ ਪ੍ਰੋਪਰਟੀ ਦੇ ਅੰਦਰ, ਜਿੱਥੇ ਕਿ ਅਸੀਂ ਫਸਟ ਪ੍ਰੋਜੈਕਟ ਜਿੱਥੇ 6 ਟਰੀਜ਼ ਅੱਜ ਲਾਏ ਆ, ਜਿਹੜੇ ਸਾਡੀ ਬਕਾਇਦਾ ਪਾਰਸਲ ਤੋਂ ਵਾਸਤੇ ਲੱਗੀ ਆ। ਹਾਂਜੀ, ਸੋ ਬੇਸਿਕਲੀ ਜਿਵੇਂ ਆਪਾਂ ਕਈ ਹਫ਼ਤੇ ਤੋਂ ਗੱਲਬਾਤ ਕਰ ਰਹੇ ਸੀ ਕਿ ਆਪਾਂ ਗੱਲ ਕੀਤੀ ਆ ਜਿਵੇਂ ਕਿ 132 ਏਕੜਾਂ ਦਾ ਪ੍ਰੋਜੈਕਟ ਹੈਗਾ ਆ, ਜਿਸ 'ਚ ਅਸੀਂ ਕਰੀਬਨ 15 ਤੋਂ 20 ਹਜ਼ਾਰ ਟਰੀਜ਼ ਹੈਗੇ ਆ। ਇਹ ਅੱਜ ਪਹਿਲਾਂ ਸਾਡੇ ਵੱਲੋਂ ਉੱਦਮ ਸੀਗਾ ਕਿ ਅਸੀਂ ਇੱਕ ਬੱਚਿਆਂ ਦਾ ਬਾਸਕਟਬਾਲ ਕੋਰਟ ਹੈਗਾ, ਜਿਸ 'ਚ ਅਸੀਂ ਕਰੀਬਨ 50 ਤੋਂ 100 ਟਰੀਜ਼ ਉਹਦੇ ਉੱਤੇ ਲਾਉਣ ਲੱਗੇ ਹੋਏ ਆ। ਹੁਣ ਇਹੀ ਚੀਜ਼ਾਂ ਵਾਸਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰ ਰਿਹਾ ਸੀਗਾ ਕਿ ਜਿਵੇਂ ਸਾਡੇ ਕੋਲ ਸਟਾਰਟਅਪ ਬਿਜ਼ਨਸ ਪਲਾਨ ਹੈਗੇ ਆ, ਇਹਦੇ ਮੁਤਾਬਿਕ ਜਿਵੇਂ ਤੁਸੀਂ ਦੇਖੋਗੇ ਪਿੱਛੇ ਟ੍ਰੇਨ ਚੱਲ ਰਹੀਆਂ ਨੇ ਜਾਂ ਆਪਣੇ ਟਰੀ ਦੇ ਪ੍ਰੂਨ ਕਰਨ ਵਾਸਤੇ ਜਾਂ ਲੈਂਡਸਕੇਪਿੰਗ ਵਾਸਤੇ ਜਾਂ ਸੋਇਲ ਟੈਸਟਿੰਗ ਵਾਸਤੇ, ਇਹਦੇ ਵਾਸਤੇ ਸਾਨੂੰ ਸਾਰੇ ਵੈਦਰ ਇੰਪਲੋਇਮੈਂਟ, ਵੈਦਰ ਇਨਵੈਸਟਰ, ਵੈਦਰ ਸਟੂਡੈਂਟਸ, ਹੈ ਨਾ, ਇਹ ਸਾਰੀਆਂ ਚੀਜ਼ਾਂ ਚਾਹੀਦੀਆਂ ਨੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨਹੀਂ ਹੋਣਗੀਆਂ ਅਸੀਂ ਇਹੋ ਜਿਹੇ ਕੰਮ ਨਹੀਂ ਕਰ ਸਕਾਂਗੇ। ਸੋ ਮਿਸਟਰ ਹੋਰੇ Harpreet, Mr. Harpreet Dardi has given me an honor to ask you a few questions here. So tell me, I personally know, but I want viewers to understand this. What
when we talk about leaders Leopold, what our main intentions and our goals are, whether it's a student programming, whether it's a work permit or startup, like what exactly we are doing outside India and outside Canada. And as you mentioned, there are many opportunities in Canada, and some of them can be attained as an investor, or as a student, or as a worker. So, for many years, we've been working with different countries internationally. We have a lot of experience, for example, with Latin America in general, with Mexico. We're working with Brazil. We're also working in Africa, Asia, Europe, across the various regions of the world. And through the services that we offer, we help investors, we help workers, and we help students to make their dreams happen, and for them to achieve their goals here in Canada. So, for example, we have programs like the Startup Visa for investors. There are programs for workers like the Global Talent Stream and many others. And for international students as well, there are many, many opportunities to come to Canada. Mr. Hore, we just saw the picture of 132-acre project which Mr. Grewal was talking about. What is the, if we see about the farmers' perspective, how they can come to India and, how they can come to Canada, and how they can invest in these kind of projects in under startup visa or under as a labor or to do farming over there? Yeah, well, there are several opportunities, as you mentioned, Harpreet. For example, one of them is to invest directly in a business in Canada, whether it's agribusiness or many other industries. Technology, for example, is one of them. There are different programs that will allow investors from abroad to participate in Canada directly, owning a business or partnering in an existing business, and even starting a new business, like we mentioned, for example, a month ago, the Startup Visa program. But there are also other opportunities for workers that want to participate in these industries as well. And depending on the province and depending on a number of things, and obviously on their backgrounds, we can help assess which opportunities work best for them. ਜੈ ਗਰੇਵਾਲ ਜੀ, ਅਸੀਂ ਸਕਰੀਨ ਤੇ ਪਿਕਚਰਸ ਦੇਖ ਰਹੇ ਹਾਂ ਜਿਹੜਾ 132 ਏਕੜ ਦਾ ਪਾਇਲਟ ਪ੍ਰੋਜੈਕਟ ਤੁਸੀਂ ਕਰ ਰਹੇ ਹੋ, ਜਿਸ ਦੇ ਵਿੱਚ ਗ੍ਰੀਨ ਹਾਊਸਿਸ ਦੀ ਤੁਸੀਂ ਗੱਲ ਕੀਤੀ ਐਲਬਰਟਾ ਰਿਸਰਚ ਸੈਂਟਰ ਦੀ। ਇਹ ਜਿਹੜੇ ਵੱਡੇ ਵੱਡੇ ਪ੍ਰੋਜੈਕਟਸ ਨੇ, ਇਹਦੇ ਵਿੱਚ ਕਿਹੋ ਜਿਹੀਆਂ ਓਪਰਚੁਨਿਟੀਜ਼ ਅਸੀਂ ਸੋਚ ਸਕਦੇ ਹਾਂ ਵੀ ਖਾਸ ਕਰਕੇ ਭਾਰਤ ਤੋਂ ਜਿਹੜੇ ਲੋਕੀ ਕੈਨੇਡਾ ਸੈਟਲ ਹੋਣਾ ਚਾਹੁੰਦੇ ਨੇ ਉਹਨਾਂ ਵਾਸਤੇ ਤੁਸੀਂ ਲੈ ਕੇ ਆ ਸਕਦੇ ਹੋ? See, Viji, to decentralize या subdivide करिए अगर आप ये सारे प्रोजेक्ट में, है ना, दो तरीके ना दे, तीन तरीके ना दे सकते हैं। एजुकेशन सेक्टर हो गया, एक इंफ्रास्ट्रक्चर सेक्टर हो गया, तो एक हो गया इंटर एक्सचेंज प्रोग्राम, है ना। हम एजुकेशन सेक्टर के अंदर ऑब्वियसली साडा रिसोर्स सेंटर आज जेडे भी टैक्नोलॉजी यूज़ कर रहे हैं, जेडे भी असी सिस्टम यूज़ कर रहे हैं, उसकी पढ़ाई वास्ते बच्चे आ सकते, चाहे वो सॉइल टेस्टिंग हो, चाहे वो मकैनिकल का हो, चाहे वो एग्रीकल्चर न्यूट्रिशनिस्ट हो, कुछ भी हो, राइट। तो जेडे है अपने इंफ्रास्ट्रक्चर, हम जिमें तुम आ मशीन, एक छोटा सा एग्जाम्पल दे रहे हैं, मैं बड़े सिंपल तरीके एक्सप्लेन करूँगा। जिमें आ मशीन आ, हम कई बार की होंगी है साढ़े उत्थे झोना लाने वाली मशीन एक डिफरेंट इंफ्रास्ट्रक्चर, एक डिफरेंट तरीके काम करती है, जेडे कि अगर किसी को कोई आइडिया हैगा आ, वो आपकी टैक्नोलॉजी इतने लैके आ सकता, तो असी उन्होंने बकायदा बाय आउट करांगे, तो वो इंफ्रास्ट्रक्चर आपका इतने इस्टैबलिश कर सकता है। तो तीजा आ गया अपना मोबिलिटी प्रोग्राम, कंपनी टू कंपनी से। हम ਉਹਦੇ ਅੰਦਰ ਕੀ ਹੋ ਜਾਂਦਾ, ਹੁਣ ABC ਕੰਪਨੀ ਹੈਗੀ ਆ ਇੰਡੀਆ ਵਿੱਚ, ਉਹ ਸਾਡੇ ਨਾਲ ਕੰਮ ਕਰਦੀ ਆ। ਹੁਣ ਜਿਵੇਂ ਆ ਅਸੀਂ ਗੋਰਿਆਂ ਨੂੰ ਕੰਮ ਦਿੱਤਾ, ਮੰਨ ਕੇ ਚੱਲੋ, ਹੈ ਨਾ, ਪਰ ਮੈਨੂੰ ਗੋਰੇ ਨਹੀਂ ਕਹਿਣਾ ਚਾਹੀਦਾ ਸੀ, ਇਨਸਾਨਾਂ ਨੂੰ ਕੰਮ ਦਿੱਤਾ ਆਪਾਂ, ਹੈ ਨਾ।
ਹੁਣ ਉਹੀ ਹਾਂਜੀ ਚੀਜ਼ ਹਾਂਜੀ ਅਗਰ ਆਪਾਂ ਇੰਡੀਆ ਨੂੰ ਕੰਟਰੈਕਟ ਦੇ ਦਈਏ ਕੰਪਨੀ ਨੂੰ, ਉਹਨਾਂ ਦੇ ਬੰਦੇ ਆ ਕੇ ਇੱਥੇ ਆਰਾਮ ਨਾਲ ਆਪਦਾ ਕੰਮ ਕਰ ਸਕਦੇ ਆ ਤੇ ਆਪਦਾ ਬਕਾਇਦਾ ਹੀ ਮੂਵ ਅਰਾਊਂਡ ਕਰ ਸਕਦੇ ਆ ਵਿਦਆਊਟ ਐਨੀ ਵਾਲੀ ਪ੍ਰੋਬਲਮ ਦੇ ਅੰਦਰ, ਹਨਾ। ਸੋ ਕਾਫੀ ਫਰਕ ਪੈਂਦਾ ਹੈ ਇਹਦੇ ਅੰਦਰ ਜੀ। ਇਹੀ ਗੱਲਬਾਤ ਅੱਗੇ ਹੁਣੇ ਹੀ ਤੋਰਦੇ ਹਾਂ ਬ੍ਰੇਕ ਤੋਂ ਬਾਅਦ। ਇੱਕ ਵਾਰ ਫਿਰ ਤੋਂ ਜੀ ਆਇਆਂ ਨੂੰ, ਸਾਰਿਆਂ ਦਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਦੇਸ਼ ਪ੍ਰਦੇਸ਼ ਲਾਈਵ ਦੇ ਵਿੱਚ। ਐਗਰੀਕਲਚਰ ਇੰਡਸਟਰੀ ਨਾਲ ਰਿਲੇਟਡ ਸਨਅਤਾਂ ਨੇ, ਬਿਜ਼ਨਸਿਸ ਨੇ ਇੰਡੀਆ ਦੇ ਵਿੱਚ। ਫੋਰ ਐਗਜ਼ਾਮਪਲ ਕੰਬਾਈਨ ਦਾ ਬਿਜ਼ਨਸ ਹੈ, ਫੋਰ ਐਗਜ਼ਾਮਪਲ ਐਗਰੀਕਲਚਰ ਨਾਲ ਰਿਲੇਟਡ ਜਿਹੜੀ ਵੀ ਮਸ਼ੀਨਰੀ ਟੂਲਸ ਬਣਾ ਰਹੇ ਹੈ, ਇਹਦਾ ਮਤਲਬ ਉਹਨਾਂ ਲਈ ਬੜੀ ਵੱਡੀ ਓਪਰਚੁਨਿਟੀ ਹੈ ਕੈਨੇਡਾ ਦੇ ਵਿੱਚ। ਉਹ ਤੁਹਾਡੇ ਕੰਪਨੀ ਨਾਲ ਟਾਈ ਅਪ ਕਰਨ ਐਂਡ ਆਪਣੀ ਜੋ ਟੈਕਨੋਲੋਜੀ ਹੈ ਉਹ ਕੈਨੇਡਾ ਦੇ ਵਿੱਚ ਨਾਲ ਲੈ ਕੇ ਆ ਸਕਦੇ ਹਨ। No, that's exactly the whole intention is, Virji, right? See, when we are doing anything, whether we are doing it with Clearport or anybody else, especially with Clearport, with Lyle, with Hore, with Rohit, or anybody in this team, right? Our main intention is how we can support it. Like I was explaining this before. ਐਜੂਕੇਸ਼ਨ ਤਾਂ ਚਲੋ ਆਪਾਂ ਸਟੱਡੀ ਵੀ ਕਰਦੇ, ਬੱਚੇ ਆ ਗਏ, ਜਿਹੜੀ ਵੀ ਆਪਾਂ ਕੰਮ ਕਰ ਰਹੇ ਉਹ ਪੜ੍ਹਾਈ ਵਾਸਤੇ ਆ ਗਏ ਬੱਚੇ, ਹੈ ਨਾ। ਚਾਹੇ ਮੈਨੇਜਮੈਂਟ ਹੋ ਗਿਆ, ਐਗਰੀਕਲਚਰ ਹੋ ਗਿਆ, ਕਿਸੇ ਨੇ ਦੂਜੀ ਇੰਡਸਟਰੀ 'ਤੇ ਫੋਕਸ ਨਹੀਂ ਕੀਤਾ। ਸਾਡੀ ਵਾਹਿਆਤ ਪਹਿਲੀ ਕੰਪਨੀ ਹੋਣੀ ਆ ਜਿਹੜੀ ਕਿ ਅਸੀਂ ਇੱਕ ਛੋਟੀ ਛੋਟੀ ਚੀਜ਼ਾਂ ਨੂੰ, ਐਗਰੀਕਲਚਰ ਹੋ ਗਿਆ, ਸੋਇਲ ਟੈਸਟਿੰਗ ਹੋ ਗਿਆ, ਐਗਰੀਕਲਚਰ ਨੂੰ ਗ੍ਰੀਨ ਹਾਊਸ ਦੇ ਅੰਦਰ ਕਨਵਰਟ ਕਿਵੇਂ ਕਰਨਾ ਹੈ, ਗ੍ਰੀਨ ਹਾਊਸ ਨੂੰ ਕਿਵੇਂ ਯੂਜ਼ ਕਰਨਾ। ਸੋ ਜਿੰਨੀਆਂ ਵੀ ਕੰਪਨੀ ਇਸ ਇੰਡਸਟਰੀ ਦੇ ਰਿਲੇਟਡ ਹੈ, they can come and contact us, है ना। ਜਿਵੇਂ ਵੀ ਜੁਆਇੰਟ ਵੈਂਚਰ ਐਗਰੀਮੈਂਟ ਹੁੰਦੇ ਆ ਕੰਪਨੀ ਦੇ ਵਿੱਚ ਆਪਣਾ ਬਕਾਇਦਾ ਕਰਨ ਤੇ ਉਹਨਾਂ ਨੂੰ ਓਪਰਚੁਨਿਟੀ ਹੈਗੀ ਆ, ਉਹ ਕੈਨੇਡਾ ਅੱਗੇ ਸੈਟਲ ਹੋ ਸਕਦੀਆਂ ਨੇ। ਜੈਕ ਗਰੇਵਾਲ ਜੀ ਅਤੇ ਇਹਨਾਂ ਦੀ ਕੰਪਨੀ ਦੇ ਨੰਬਰ ਸਕਰੀਨ ਉੱਤੇ ਚੱਲ ਰਹੇ ਹਨ। ਤੁਹਾਡੇ ਲਈ ਕਿਹੜੀਆਂ ਕਿਹੜੀਆਂ ਓਪਰਚੁਨਿਟੀਜ਼ ਹੋਰ ਉੱਥੇ ਉਪਲਬਧ ਹਨ, ਉਸ ਬਾਰੇ ਵੀ ਤੁਸੀਂ ਡਾਇਰੈਕਟਲੀ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। Mr. Hore, you talked about human capital management, international student, marketing development for investors, migration services, English language test. So I come over here for the people, the prospective people who want to immigrate to Canada. They are dependent upon specific English tests like IELTS or CELPIP or like that. So is there any way the people who want to come to Canada have other option for English? So yes, sure. There are other means. So, for example, with Leaders Group, we have a SRT, the Success Readiness Tool. This is an online tool that is an assessment of English skills, but it's also a development tool. So in essence, test takers can evaluate their English using SRT, and then they get specific scores for each of their language skills. The gaps where they present any deficiencies are precisely identified, and then they get a personalized learning plan targeting only those areas where they have gaps. So they can use this free online personalized learning plan to improve their English, and then assess again to measure their progress. So, for example, employers in Canada want most people to speak some English, depending on the occupation, is the level of English that they will need. So by using SRT, a potential worker, for example, can assess their English and have that as a proof for employers to be a more attractive candidate to come and work in Canada.
And it's also, again, as I mentioned, a development tool. Unlike other exams, we're just examining your English proficiency. SRT examines your proficiency and assesses it precisely in a very precise scale, but then also gives you the tools to develop it so that you can perfect your English, including matters like pronunciation, tone, cadence, and many others. That's great, sir. You talked about the SRT test. Is it also good for the students, international students who want to come to Canada? It is. It is. We actually have universities that are already using it. So, for example, recently we developed a partnership with a university in Brazil, just to name one, that is using it to help their medical students, nursing students, and others in areas of healthcare to improve their English before they want to apply to come to Canada for another degree, a specialization or a diploma course, etc. So yes, for sure, it can be used by So students. that's great, sir. ਸਾਡੇ ਨਾਲ ਸੋਹਿਤ ਨਰਚਲ ਜੀ ਜੋ ਸੀਨੀਅਰ ਮੈਨੇਜਰ ਨੇ ਲੀਡਰਸ ਗਰੁੱਪ ਦੇ ਵਿੱਚ ਉਹ ਵੀ ਜੁੜੇ ਹੋਏ ਹਨ। ਸੋਹਿਤ ਜੀ, ਅੱਜ ਦੇ ਸਾਡੇ ਸ਼ੋਅ ਦੇ ਵਿੱਚ ਸਾਡੇ ਦਰਸ਼ਕਾਂ ਲਈ ਤੁਸੀਂ ਕੀ ਖਬਰ ਲੈ ਕੇ ਆਏ ਹੋ? ਹਰਪ੍ਰੀਤ ਜੀ, ਅੱਜ ਦੇ ਲਈ ਮੈਂ ਇਹ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੂੰਗਾ ਕਿ ਥਰੂ ਆਰ ਐਲਬਰਟਾ ਰਿਸਰਚ ਸੈਂਟਰ, ਜਿਹੜਾ ਕਿ ਸਾਡਾ ਰੀਸੈਂਟਲੀ ਹੁਣ ਲਾਂਚ ਹੋਇਆ, ਰਾਈਟ। ਅਤੇ ਉਹਦੇ ਵਿੱਚ ਹੁਣ ਐਗਰੀਕਲਚਰ ਦਾ ਜਿਹੜਾ ਜੈਕ ਜੀ ਨੇ ਸ਼ੇਅਰ ਕੀਤਾ ਕਿ ਵੀ ਹੈਵ ਸੋ ਮੈਨੀ ਓਪਰਚੁਨਿਟੀਜ਼ ਵਰਕਰਸ ਲਈ ਜਾਂ ਇਨਵੈਸਟਰਸ ਲਈ, ਸੇਮ ਵੇ ਐਲਬਰਟਾ ਰਿਸਰਚ ਸੈਂਟਰ ਦੇ ਥਰੂ soon we'll be coming up with agriculture courses, right? So ਉਹ ਐਗਰੀਕਲਚਰ ਕੋਰਸਿਸ ਲਈ ਲਾਈਕ ਜਿਹੜੇ ਲੋਕੀ ਜਾਂ ਜਿਹੜੇ ਫਾਰਮਰਸ ਬੈਕਗਰਾਊਂਡ 'ਤੇ ਹੈਗੇ ਆ ਐਂਡ ਦੇ ਵਾਂਟ ਟੂ ਪਰਸਿਊ ਦੇਅਰ ਐਜੂਕੇਸ਼ਨ ਇਨ ਐਗਰੀਕਲਚਰ, ਸੋ ਉਹਨਾਂ ਲਈ ਇੱਕ ਆਪਸ਼ਨ ਹੈਗਾ ਕਿ ਉਹ ਕੋਰਸ ਲਈ ਅਪਲਾਈ ਕਰੇ ਅਤੇ ਸਾਡੇ ਥਰੂ ਇਸ ਐਲਬਰਟਾ ਰਿਸਰਚ ਸੈਂਟਰ ਦੇ ਵਿੱਚ ਐਡਮਿਸ਼ਨ ਲੈ ਕੇ ਆਪਣੀ ਸਟੱਡੀਜ਼ ਨੂੰ ਅੱਗੇ ਕੰਪਲੀਟ ਕਰਕੇ then we have again mentorship program with this Alberta Research Center thing, ਤੇ ਉਹਦੇ ਵਿੱਚ ਉਹਨਾਂ ਨੂੰ ਜੌਬਸ ਤੇ ਅੱਗੇ ਉਹਨਾਂ ਦੀ ਸੈਟਲਮੈਂਟ ਵੀ ਹੋ ਸਕਦੀ ਹੈ। ਇਹਦੇ ਨਾਲ ਮੈਂ ਇੱਕ ਹੋਰ ਚੀਜ਼ ਸ਼ੇਅਰ ਕਰਨਾ ਚਾਹੂੰਗਾ ਕਿ ਅਪਾਰਟ ਫਰੋਮ ਐਗਰੀਕਲਚਰ, IT ਔਰ ਬਿਜ਼ਨਸ ਮੈਨੇਜਮੈਂਟ ਔਰ ਐਡਮਿਨਿਸਟ੍ਰੇਸ਼ਨ ਥਿੰਗ, ਆਪਾਂ ਨਵੇਂ ਕੋਰਸਿਸ ਲੈ ਕੇ ਆ ਰਹੇ ਹਾਂ ਮੀਡੀਆ ਦੇ ਵਿੱਚ, ਮਾਸ ਕਮਿਊਨੀਕੇਸ਼ਨ ਦੇ ਵਿੱਚ। ਇਹ ਜਿਹੜੇ ਕੋਰਸਿਸ ਹੈਗੇ ਆ, ਇਹ ਅਪਾਰਟ ਫਰੋਮ ਜਿਹੜੇ ਬੱਚੇ ਸਿਰਫ ਇੱਕੋ ਫੀਲਡ ਜਾਂ ਦੋ ਫੀਲਡ ਦੇ ਵਿੱਚ ਕੰਸਨਟਰੇਟਡ ਰਹਿੰਦੇ ਆ, IT ਨੂੰ ਲੈ ਕੇ ਜਾਂ ਬਿਜ਼ਨਸ ਐਡਮਿਨਿਸਟ੍ਰੇਸ਼ਨ ਜਾਂ ਹੋਟਲ ਮੈਨੇਜਮੈਂਟ ਨੂੰ ਲੈ ਕੇ, ਉਹਨਾਂ ਬੱਚਿਆਂ ਲਈ ਵੀ ਆਪਸ਼ਨ ਹੈਗੇ ਆ ਜਿਨ੍ਹਾਂ ਦਾ ਲਾਈਕ ਟੈਲੈਂਟ ਦੂਜੀ ਸਾਈਡ 'ਤੇ ਹੈ, ਮਾਸ ਕਮਿਊਨੀਕੇਸ਼ਨ ਸਾਈਡ 'ਤੇ ਹੈ ਜਾਂ ਮੀਡੀਆ ਸਾਈਡ 'ਤੇ ਹੈ। ਇਨ ਟਰਮਸ ਲਾਈਕ ਉਹਦੇ ਵਿੱਚ ਆਪਸ਼ਨ ਕੋਰਸਿਸ ਹੋ ਸਕਦੇ, ਮਿਊਜ਼ਿਕ ਇੰਡਸਟਰੀ ਕੋਰਸ ਹੈ, ਬਰੋਡਕਾਸਟਿੰਗ ਦੇ ਕੋਰਸ ਹੈ ਜਿਹਦੇ ਵਿੱਚ ਟੈਲੀਵਿਜ਼ਨ, ਰੇਡੀਓ, ਫਿਲਮ ਐਂਡ ਮੀਡੀਆ ਪ੍ਰੋਡਕਸ਼ਨ, ਇਹ ਸਾਰੀਆਂ ਚੀਜ਼ਾਂ ਆਪਾਂ ਆਪਣੇ ਐਲਬਰਟਾ ਰਿਸਰਚ ਸੈਂਟਰ ਦੇ ਥਰੂ ਕਵਰ ਕਰਾਂਗੇ। ਅਤੇ ਅਗੇਨ ਇਹ ਮਾਸ ਕਮਿਊਨੀਕੇਸ਼ਨ ਦੇ ਪ੍ਰੋਗਰਾਮ ਵੀ ਸਾਡੇ ਮੈਂਟਰਸ਼ਿਪ ਪ੍ਰੋਗਰਾਮ ਨੂੰ ਸਪੋਰਟ ਕਰਨਗੇ। ਜੈਕ ਜੀ, ਮੈਂ ਇੱਕ ਅਹਿਮ ਸਵਾਲ ਪੁੱਛਾਂਗਾ। ਜਿਹੜਾ ਤੁਸੀਂ SRT ਟੈਸਟ ਬਾਰੇ ਗੱਲ ਕੀਤੀ ਹੋਰੇ ਜੀ ਨੇ, ਕੀ ਬੱਚਾ IELTS ਜਾਂ ਸੈਲਪਿਪ ਟੈਸਟ ਦੇਣ ਦੀ ਬਜਾਏ SRT ਟੈਸਟ ਦੇ ਕੇ ਸਿੱਧਾ ਐਲਬਰਟਾ ਰਿਸਰਚ ਸੈਂਟਰ ਵਿੱਚ ਐਡਮਿਸ਼ਨ ਲੈ ਸਕਦਾ ਹੈ? ਤੇ ਮੈਂ ਰეკਮੈਂਡ ਕਰੂੰਗਾ ਕਿ ਇਹ ਟੈਸਟ ਜ਼ਰੂਰ ਲੈਣ, ਰਾਈਟ, ਕਿਉਂਕਿ ਨਾ ਕਿ ਇਹਦੇ ਨਾਲ ਤੁਹਾਨੂੰ ਐਡਮਿਸ਼ਨ ਮਿਲਣੀ ਹੈ ਸਕੂਲਾਂ ਕਾਲਜਾਂ ਦੇ ਅੰਦਰ, ਬਲਕਿ ਇਹਦੇ ਨਾਲ ਤੁਹਾਨੂੰ ਇੰਪਲੋਇਮੈਂਟ ਦੇ ਅੰਦਰ ਵੀ ਬੜੀ ਹੈਲਪ ਹੋਣੀ ਆ। SRT ਟੈਸਟ ਦੇ ਵਿੱਚ ਬਾਕੀ ਟੈਸਟਾਂ ਵਾਂਗ ਕੋਈ ਜਨਰਲ ਜਾਂ ਅਕੈਡਮਿਕ ਦਾ ਚੱਕਰ ਨਹੀਂ ਹੈ? ਨੋ ਜਨਰਲ ਅਕੈਡਮਿਕ ਮੇਰੇ ਖਿਆਲ ਨਾਲ ਜਦੋਂ ਮੈਪ ਦਿੱਤਾ ਸੀਗਾ ਮੈਨੂੰ ਤਾਂ ਸਮਝ ਆਉਂਦੀ ਨਹੀਂ ਸੀ ਕਿ ਇਹਦਾ ਮਤਲਬ ਕੀ ਹੁੰਦਾ, ਕਿਉਂਕਿ ਇਹਨਾਂ ਨੇ ਇੱਕ ਸਿੰਪਲ ਜਿਹਾ ਟੈਸਟ ਹੈਗਾ ਆ ਜਿਹੜਾ ਕਿ ਤੁਸੀਂ ਦੇ ਸਕਦੇ ਹੋ ਅਤੇ ਤੁਹਾਨੂੰ ਰਿਜ਼ਲਟ ਦੇ ਅੰਦਰ ਦੱਸੂਗਾ ਕਿ ਤੁਹਾਡੀ ਵੀਕਨੈਸ ਕਿੱਥੇ ਆ, ਤਾਂ ਕਿ ਤੁਸੀਂ ਉਹ ਵੀਕਨੈਸ ਨੂੰ ਸੁਧਾਰ ਕੇ ਦੂਜੀ ਵਾਰ ਫਿਰ ਟੈਸਟ ਦੇ ਦਿਓ। ਸੋ ਕੋਈ ਜਨਰਲ ਜਾਂ ਇੱਕੋ ਫੀਸ 'ਚ 2 ਵਾਰ ਟੈਸਟ ਦੇ ਸਕਦੇ ਨੇ? ਯੈਸ, ਇਹ 'ਚ ਸੋਹਿਤ ਤੁਹਾਨੂੰ ਜ਼ਿਆਦਾ ਐਕਸਪਲੇਨ ਕਰਨਗੇ। ਸੋਹਿਤ
ਕਿ ਐਸਆਰਟੀ ਟੈਸਟ ਜਿਹੜਾ ਹੈ ਇਹਦੇ ਵਿੱਚ ਇੱਕ ਇੱਕ ਲਾਈਕ ਜਿਹੜਾ ਵੀ ਐਪਲੀਕੈਂਟ ਇਹਨੂੰ ਐਨਰੋਲ ਕਰੇਗਾ ਉਹਦਾ ਇੱਕ ਲੌਗਇਨ ਅਕਾਊਂਟ ਬਣੇਗਾ ਜਿਹਦੇ ਵਿੱਚ ਉਹਨੂੰ ਟਿਊਟੋਰੀਅਲਸ ਵੀ ਦਿੱਤੇ ਜਾਣਗੇ ਐਂਡ ਦੋ ਅਟੈਂਪਟ ਨਾਲੇ ਹੋਣਗੇ ਲਾਈਕ ਇੱਕ ਫਰਸਟ ਅਟੈਂਪਟ ਜਿਹੜੇ ਵੀ ਸਟੂਡੈਂਟ ਨੇ ਜਾਂ ਜਿਹੜੇ ਵੀ ਐਪਲੀਕੈਂਟ ਨੇ ਅਪੀਅਰ ਕੀਤਾ ਅਕੋਰਡਿੰਗ ਟੂ ਦੈਟ ਜਿਹੜਾ ਵੀ ਜੋ ਵੀ ਉਹਦਾ ਸਕੋਰ ਆਉਂਦਾ ਹੈ ਤੇ ਜੇ ਉਹਦੇ ਕੁਝ ਵੀਕਨੈਸਿਸ ਹੈਗੇ ਆ ਤੇ ਉਹ ਵੀਕਨੈਸਿਸ ਉਹਨੂੰ ਸਿਰਫ ਉਹਦੇ ਲੌਗਇਨ ਪੋਰਟਲ ਦੇ ਵਿੱਚ ਸਾਰੀ ਡਿਟੇਲਸ ਉਹਨੂੰ ਦਿਖ ਸਕਦੀ ਹੈ ਤੇ ਨੈਕਸਟ ਟਾਈਮ ਉਹ ਸੇਮ ਉਹ ਟੈਸਟ ਦੁਬਾਰਾ ਅਪੀਅਰ ਕਰ ਸਕਦਾ ਹੈ ਫੋਲੋਇੰਗ ਆਪਣੀ ਵੀਕਨੈਸਿਸ ਨੂੰ ਕਵਰ ਕਰਕੇ ਜਾਂ ਜਿਹੜੇ ਵੀ ਮਿਸਟੇਕਸ ਉਹਨੇ ਫਰਸਟ ਟਾਈਮ ਕੀਤੇ ਆ ਉਹਨਾਂ ਨੂੰ ਕਵਰ ਕਰਕੇ ਅਲੋਂਗ ਵਿਦ ਦ ਟਿਊਟੋਰੀਅਲਸ ਦਾ ਸਪੋਰਟ ਲੈ ਕੇ ਉਹ ਸੈਕੰਡ ਅਟੈਂਪਟ ਦੇ ਸਕਦੇ ਆ ਤੇ ਦੋ ਅਟੈਂਪਟਸ ਲਈ ਓਨਲੀ ਇੱਕ ਵਾਰੀ ਉਹਨਾਂ ਨੂੰ ਫੀਸ ਪੇ ਕਰਨੀ ਬਹੁਤ ਅੱਛਾ ਸੋਚ ਜੀ। ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਅੱਜ ਅਸੀਂ ਇਸ ਐਪੀਸੋਡ ਨੂੰ ਇੱਥੇ ਹੀ ਖਤਮ ਕਰਾਂਗੇ ਪਰ ਇਹ ਸਾਡੀ ਗੱਲਬਾਤ ਜਾਰੀ ਰਹੇਗੀ। ਕੱਲ੍ਹ ਦੇ ਸ਼ੋਅ ਦੇ ਵਿੱਚ ਅਸੀਂ ਇਹੀ ਗੱਲਬਾਤ ਅੱਗੇ ਹੁਣੇ ਹੀ ਤੋਰਦੇ ਹਾਂ ਤੇ ਉਹ ਕੱਲ੍ਹ ਦੇ ਸ਼ੋਅ ਦੇ ਵਿੱਚ ਅਸੀਂ ਇਹ ਸਾਰੀ ਗੱਲਬਾਤ ਤੁਹਾਡੇ ਨਾਲ ਫਿਰ ਤੋਂ ਸ਼ੇਅਰ ਕਰਾਂਗੇ। ਮਿਲਾਂਗੇ ਇੱਕ ਤਰ੍ਹਾਂ ਦੀ ਬ੍ਰੇਕ ਤੋਂ ਬਾਅਦ ਕੱਲ੍ਹ ਇਸੇ ਪ੍ਰੋਗਰਾਮ ਦੇ ਵਿੱਚ ਦੇਸ਼ ਪ੍ਰਦੇਸ਼ ਲਾਈਵ। ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਸਤਿ ਸ੍ਰੀ ਅਕਾਲ।